हाँ जी, स्वागत है जी। आप सब दा पंजाबी मीडिया चैनल के उत्ते लैके हाजिर हैं नवीं ताज़ी अपडेट्स 2 अक्टूबर दियाँ। तो शुरू करते हैं जी कुछ खास खबरें। वीडियो में पूरे जरूर सुनो ताकि तुम सारी इनफॉर्मेशन पता लग जाए। तो इस करके तुम्हें कही दे क्योंकि कई मेरा सामने कमेंट होंगे तो उन्होंने से रिप्लाई कर दीते हैं वीडियो के। सो तो करके तुम्हें कही दिया होंगे वीडियो पूरी जरूर सुनया करो। सो शुरू करते हैं जी अज्ज दियाँ कुछ नवी अपडेट्स के नाल। अज्ज की अपनी पहली खबर जी है जी कल तुम दसी सी एक खबर जिदे सरकार दे वल्लों है जी नवा जिहड़ा कानून आ पास कर दिता गया आ। तो जिहड़े खाण पीण दा समान हुंदा इहदे उत्ते तुहानूं दस्सिया सीगा असीं सरकार वल्लों सकौंतो लगाई गई है, यानी कि सरकार वल्लों 10% माफ़ कर दिता गया प्राइस। तो इहदे विच हुण जिहड़े मार्केट्स आ जी तुसीं जो जाओगे तो तुहानूं उत्थे जाके इस चीज़ का देखण नूं मिल जाणा आ। खासकर जिहड़ा खाण पीण दा समान जिहड़ा कि वड्डे लैवल दे उत्ते यूज़ हुंदा जिद्दां कि ब्रैड हो गए, दुध हो गया जां आटा हो गया, इन्हां चीज़ां दे उत्ते इह सकौंतो अपलाई होणी आ। तो यह कल 1 तरीक तो ही हो चुका है काम, तो अज सोमवार है। तो अज तुहानूं काफ़ी मार्केटां विच देखण नूं मिल जाणा, तो हौली हौली ये तकरीबन सारिया मार्केट जिन्नियां भी इटली दियां हैगियां उन्हां विच इस चीज़ देखण तुहानूं मिल जाएगा। नाल दी नाल ये जिहड़ा रेट घटाया गया सरकार दे वल्लों पिछले समय के जी महंगाई इटली में बहुत वधी है, जिसके कारण हर चीज़ महंगी हुई है। तुसीं दुध का डब्बा देख सकते हैं, एक आटे की बोरी, हर चीज़ जिहड़ी है महंगी हुई है, जिसके चलते हैं हुण सरकार वल्लों कुछ हद तक लोगों की हैल्प करने की कोशिश की गई है। हालांकि ये कोई बहुत ही ज़्यादा हैल्प नहीं हैगी, पर फिर भी 10% रेट सरकार ने घटाया है, तो ये भी वधिया गल है। बाकी कुल मिला के जी 300 प्रोडक्ट है। कल किसी वीर का मैसेज भी आया सीगा, वो कह रहे थे भाजी लिस्ट जिहड़ी आ ये सानू कित्थों मिलेगी भी कि प्रोडक्ट के उत्ते सकौंतो अपलाई हैगी आ, कि रेट घटे आ। सो ये लिस्ट जिहड़ी है जी, लिस्ट जे असीं वीडियो नहीं दस सकते तुहानू क्योंकि लंबी बहुत हो जाणी 300 प्रोडक्ट की जी, पर इन्हां तुहानू दस दिंदे आ जी। तुसीं जदों मार्केट में जाने हो तो उत्ते एक वक्खरा स्टिकर तुहानू लग्गिया मिलेगा जिहड़ी प्रोडक्ट सरकार वल्लों सेल के उत्ते जां सकौंतो उन्हां दी घटाई गई आ। तो इस चीज़ का असर तुहानू जिहड़ा वड्डियां मार्केट्स आ उन्हां विच ज़्यादा देखण नूं मिलेगा। जिहड़ियां छोटियां दुकानां पिंड वालियां होंदियां छोटियां, इन्हां दे विच हो सकदा तुहानूं इन्ना सकदा चीज़ दा तुहानूं सस्ती ना मिले। सो बाकी चलदे हां जी अगली खबर दे वल। अगली खबर अपनी आ रही हैगी है सरदेनिया तों। सरदेनिया इटली दा जिहड़ा इलाका आ जी, इस इलाके दे विच अज एक काफ़ी वड्डा हादसा होया आ। इस इलाके दे विच एक फरारी गड्डी जा रही सीगी जी, काफ़ी स्पीड ते जा रही सीगी, ते फरारी गड्डी एक कैंपर दे विच जाके लगदी है। कैंपर आ रहा सीगा तो जिस वक्त गड्डी स्पीड के नाल उस कैंपर के जाके लगती है तो गड्डी अग लग जाती है, तो जिहड़े अंदर लोग सवार सके उन्हां दी जान चली गई आ अग लगन के कारण फरारी दे विच। नाल दी नाल इहदे विच दो गड्डियां होर टकराइया जिस टाइम इन्हां दा एक्सीडेंट होया, तो एक होर लैम्बोरगिनी गड्डी सी ते नाल एक होर फरगोना से, चार गड्डियां दा एक्सीडेंट टोटल होया आ। इन्हां दे दो लोगों की जान चली गई आ, तो जिन्हां लोगों की जान गई है जिन्हां ने यह फरारी किराए ते लई सी नोलेजो ते कराई सी, ते स्विस तो इत्थे घूमण आए सके, तकरीबन 60 साल की उम्र दसी जा रही है दोनों की हसबेंड वाइफ की। तो यह हादसा दसया जा रहा जी, हादसा जिस वक्त गड्डी ने ओवरटेक करने की कोशिश की थी एक ने, तो आमो सामने टक्कर हुई कारां दियां। इस तो बाद चलते हैं जी अगली खबर दे वल। अगली खबर अपनी आ रही हैगी है कोविड नूं लैके। इटली दे विच पिछले दिनों विच कोविड के केस दुबारा फिर तो वधने शुरू हो गए हैं, तो फिलहाल हले सरकार दे वल्लों कोई भी अलर्ट जारी नहीं किया गया इस नूं लैके, क्योंकि ये कोविड के केसिस जिहड़े है ये हर साल की तरह पिछले साल भी वधे सीगे इस मौसम के, इस साल भी पता ना नॉर्मल गल आ। नाल दी नाल जिहड़ा इनफ्लुएंसा आ ये भी वध रहा आ, जिहदे करके लोगों को खंघ जुकाम ते बुखार ये चीज़ जिहड़ी है नॉर्मल हो रही है काफ़ी ज़्यादा। फिलहाल जेकर स्कूलों की गल करिए तो स्कूल्स के जेकर कोई बच्चा पॉजिटिव पाया जाता है तो फिलहाल इस वक्त हुण तक सरकार दे वल्लों कोई नवां रूल नहीं जारी किया गया है, पर ये अगस्त के महीने में एक सर्कुलेशन एक नव सर्कुलर जारी किया गया सगा, जिस स्कूल से वास्ते एक रूल सेगा भी जेकर कोई बच्चे बुखार है या जेकर कोई बच्चा ज़्यादा बीमार है तो अपना घर के रवे बच्चा, जेकर किसी ने नॉर्मल कोई खंघ जुकाम है तो वो बच्चा उन्होंने घर में रहने की लड़ नहीं कि बच्चा अपने स्कूल नॉर्मल तरीके आ सकता है। सो फिलहाल हुण दे हिसाब दे नाल कोई भी नव रूल कोविड को लेकर स्कूलों के नहीं जारी किया गया, तो जिन्हें भी रूल से एंटी कोविड स्कूलों के वास्ते लगे हुए या पब्लिक प्लेसिस के वास्ते वो फिलहाल हुण तक कोई भी नहीं गए। इस तो बाद चल रहे हैं जी अगली खबर के वाल। अगली खबर अपनी आ रही हैगी एलॉन मस्क को लैके। एलॉन मस्क वालों एक बयान दिता गया जी, लड़ाई लगी हुई है यूक्रेन ते रशिया की, इस लैके इस बयान के दसया गया है जी, इन्हों का कहना है यूक्रेन इस वक्त जोड़े हथियार लै रहे बाकी कंट्रीज़ तो जो लगातार रशिया के उत्ते हमला कर रहा है, इसके चलद यूक्रेन काफ़ी हद तक लोगों की जान जा रही है। तो वड्डा कारण तो यही है भी लोगों की जी इन्नी ज़्यादा जान जा रही है क्योंकि यूक्रेन काउंटर ऑफेंसिव अटैक कर रहा है, बार बार रशिया के उत्ते अटैक कर रहा है।
ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆਪਣੀ ਆ ਰਹੀ ਹੈਗੀ ਹੈ ਪਾਸਪੋਰਟ ਨੂੰ ਲੈ ਕੇ, ਇਟਾਲੀਅਨ ਜਿਹੜਾ ਪਾਸਪੋਰਟ ਹੈ ਇਸ ਨੂੰ ਲੈ ਕੇ। ਜਿਨ੍ਹਾਂ ਲੋਕਾਂ ਦੇ ਕੋਲ ਇਟਾਲੀਅਨ ਪਾਸਪੋਰਟ ਹੈਗਾ ਹੈ ਜੀ, ਅਤੇ ਉਹਨਾਂ ਵਾਸਤੇ ਇੱਕ ਨਵੀਂ ਪ੍ਰੋਬਲਮ ਸਾਹਮਣੇ ਨਿਕਲ ਕੇ ਆ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਪਿਛਲੇ ਕੁਝ ਮਹੀਨਿਆਂ ਦੇ ਵਿੱਚ। ਜਿਨ੍ਹਾਂ ਲੋਕਾਂ ਦੇ ਪਾਸਪੋਰਟ ਰੀਨਿਊ ਕਰਾਉਣ ਜਾਂਦੇ ਆ ਲੋਕ ਕੁਐਸਤੂਰੇ ਦੇ ਵਿੱਚ, ਅਤੇ ਉਹਨਾਂ ਲੋਕਾਂ ਨੂੰ ਇੱਕ ਜਿਹੜੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਹੈਗੀ ਅਪੁਆਇੰਟਮੈਂਟ। ਕੁਐਸਤੂਰੇ ਦੇ ਵਿੱਚ ਲੋਕਾਂ ਨੂੰ ਅਪੁਆਇੰਟਮੈਂਟ ਨਹੀਂ ਮਿਲਦੀ ਪਈ। ਹੁਣ ਇਸ ਵਕਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਸੇ ਕੇਸਿਸ ਆ ਇਟਲੀ ਵਿੱਚ ਚੱਲਦੇ ਪਏ ਆ, ਜਿਹੜੇ ਲੋਕ ਵੇਟ ਕਰ ਰਹੇ ਆ ਵੀ ਉਹਨਾਂ ਦਾ ਪਾਸਪੋਰਟ ਰੀਨਿਊ ਹੋ ਜਾਵੇ ਜਲਦੀ। ਕਈਆਂ ਲੋਕਾਂ ਨੇ ਆਪਣੇ ਪੜ੍ਹਾਈ ਦੇ ਵਾਸਤੇ ਹੋਰ ਪਾਸੇ ਜਾਣਾ, ਕਈਆਂ ਲੋਕਾਂ ਨੇ ਕੰਮ ਦੇ ਵਾਸਤੇ ਜਾਣਾ, ਕਈ ਲੋਕ ਟੂਰਿਸਟ ਦੇ ਵਾਸਤੇ ਜਾਣਾ ਚਾਹੁੰਦੇ ਆ। ਪਰ ਇਟਲੀ ਵਿੱਚ ਜਿਹੜੀ ਵੱਡੀ ਪ੍ਰੋਬਲਮ ਸਾਹਮਣੇ ਨਿਕਲ ਕੇ ਆਈ ਉਹ ਹੈਗੀ ਆ ਕੁਐਸਤੂਰੇ ਵਿੱਚ ਅਪੁਆਇੰਟਮੈਂਟ ਨਹੀਂ ਮਿਲਦੀ ਪਈ, ਅਤੇ ਪਿਛਲੇ 1 ਸਾਲ ਤੋਂ ਇਹ ਪ੍ਰੋਬਲਮ ਸਾਹਮਣੇ ਨਿਕਲ ਕੇ ਆ ਰਹੀ ਆ ਵੀ ਲਗਾਤਾਰ ਲੋਕਾਂ ਨੂੰ ਇਹ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ, ਅਤੇ ਇਹਦਾ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ ਹੈਗਾ ਇਟਲੀ ਦਾ। ਸਭ ਤੋਂ ਇਸ ਵਕਤ ਮਾੜਾ ਜਿਹੜਾ ਹਾਲਾਤ ਹੋਏ ਹੈਗੇ ਆ ਜੀ ਉਦੀਨੇ ਇਲਾਕੇ ਵਿੱਚ ਹੋਏ ਹੈਗੇ ਆ। ਉਦੀਨੇ ਦੇ ਵਿੱਚ ਕੁਐਸਤੂਰੇ ਦੇ ਵਿੱਚ ਜੇਕਰ ਕਿਸੇ ਨੇ ਅਪੁਆਇੰਟਮੈਂਟ ਲੈਣੀ ਹੈ ਆਪਣੇ ਪਾਸਪੋਰਟ ਦੀ, ਤਾਂ ਉਹ ਪਹਿਲੀ ਅਪੁਆਇੰਟਮੈਂਟ ਮਿਲਦੀ ਪਈ ਹੈਗੀ ਹੈ ਮਾਰਚ 2024 ਦੇ ਵਿੱਚ, 6 ਮਹੀਨਿਆਂ ਬਾਅਦ ਅਪੁਆਇੰਟਮੈਂਟ ਮਿਲ ਰਹੀ ਪਈ ਆ। ਜੇ ਤੁਹਾਡਾ ਪਾਸਪੋਰਟ ਤੁਸੀਂ ਤੁਹਾਡੇ ਸਕਾਦੈਂਸਾ ਹੋ ਚੁੱਕੀ ਆ, ਸਕਾਦੂਤੋ ਹੋ ਚੁੱਕਾ ਆ, ਅਤੇ ਤੁਸੀਂ ਆਪਣਾ ਪਾਸਪੋਰਟ ਰੀਨਿਊ ਕਰਾਉਣਾ ਆ, ਜੇ ਤੁਹਾਨੂੰ ਉਦੀਨੇ ਇਲਾਕੇ ਵਿੱਚ ਰੀਨਿਊ ਵਾਸਤੇ ਹੀ ਅਪੁਆਇੰਟਮੈਂਟ 6 ਮਹੀਨਿਆਂ ਬਾਅਦ ਮਿਲੇਗੀ ਜਾ ਕੇ। ਇਸ ਤੋਂ ਬਾਅਦ ਜਿਹੜਾ ਪੌਦਰ ਨੌਨ ਇਲਾਕੇ ਆ, ਇਸ ਇਲਾਕੇ ਦੇ ਵਿੱਚ ਵੀ 3 ਤੋਂ ਲੈ ਕੇ 6 ਮਹੀਨਿਆਂ ਦਾ ਟਾਈਮ ਲੱਗ ਰਿਹਾ। ਨਾਲ ਦੀ ਨਾਲ ਬੋਲਸਾਨੋ ਦਾ ਜਿਹੜਾ ਕੁਸਤੂਰਾ ਆ ਇਹਦੇ ਵਿੱਚ ਬਹੁਤ ਲੇਟ ਕੰਮ ਹੋ ਰਿਹਾ ਹੈ ਜੀ। ਇਸ ਤੋਂ ਇਲਾਵਾ ਅਨਕੋਨਾ ਪਾਲੇਰਮੋ ਦੇ ਵਿੱਚ ਵੀ ਕੰਮ ਕਾਫੀ ਜ਼ਿਆਦਾ ਲੇਟ ਹੋ ਰਿਹਾ ਆ। ਬਾਰੀ, ਜਿਨੋਵਾ ਅਤੇ ਤੁਰੀਨੋ ਇਹਨਾਂ ਇਲਾਕਿਆਂ ਵਿੱਚ ਵੀ ਕੰਮ ਕਾਫੀ ਜ਼ਿਆਦਾ ਲੇਟ ਹੋ ਰਿਹਾ ਆ। ਹਾਲਾਂਕਿ ਨਾਪੋਲੀ, ਫਰੈਂਸੇ ਅਤੇ ਰੋਮਾ ਦੇ ਵਿੱਚ ਕੰਮ ਜਲਦੀ ਹੋ ਰਿਹਾ ਆ, ਇਹਨਾਂ ਵਿੱਚ ਕੰਮ ਸਪੀਡ ਦੇ ਨਾਲ ਹੋ ਰਿਹਾ ਇਹਨਾਂ ਕੁਸਤੂਰੇ ਦੇ ਵਿੱਚ। ਅਤੇ ਇਕੱਲੇ ਪਾਸਪੋਰਟ ਵਾਸਤੇ ਹੀ ਨਹੀਂ ਹੈਗਾ ਇਹ, ਕੁਐਸਤੂਰੇ ਦੀ ਜਿਹੜੀ ਨੋਰਮਲ ਅਪਡੇਟ ਆ ਉਹ ਸਾਰੇ ਕੰਮ ਲੇਟ ਹੋ ਰਹੇ ਆ। ਹਾਲਾਂਕਿ ਕਈ ਲੋਕ ਆਪਣੇ ਵੀਰ ਸਜੋਨੋ ਵਾਸਤੇ ਵੀ ਮੈਸੇਜ ਕਰਦੇ ਹੁੰਦੇ, ਭਾਈ ਅਸੀਂ ਅਪੁਆਇੰਟਮੈਂਟ ਲੈਣੀ ਆ, ਸਾਡੀ ਅਪੁਆਇੰਟਮੈਂਟ ਨਹੀਂ ਸਾਨੂੰ ਮਿਲਦੀ ਪਈ। ਇਹੀ ਪ੍ਰੋਬਲਮ ਆ। ਹੁਣ ਇਹਦੇ ਮੇਨ ਕਾਰਨ ਜਿਹੜੇ ਦੱਸੇ ਗਏ ਆ ਪਿੱਛਿਓਂ ਅੱਜ, ਉਹ ਇਹ ਹੈ ਜੀ, ਇੱਕ ਤਾਂ ਇਹਦੇ ਵਿੱਚ ਇਹ ਕਾਰਨ ਹੈ ਵੀ 2 ਸਾਲ ਤੱਕ ਸਾਰਾ ਕੁਝ ਬੰਦ ਰਿਹਾ ਆ। 2 ਸਾਲ ਦੇ ਵਾਸਤੇ ਬੰਦ ਹੋਣ ਦੇ ਕਾਰਨ ਕੋਵਿਡ ਤੋਂ ਬਾਅਦ ਬਹੁਤ ਲੋਕਾਂ ਦੇ ਪਾਸਪੋਰਟ ਉਸ ਸਮੇਂ ਦੇ ਵਿੱਚ ਖਤਮ ਹੋ ਗਏ ਸੀਗੇ, ਐਕਸਪਾਇਰ ਹੋ ਗਏ ਸੀ। ਉਹਨਾਂ ਲੋਕਾਂ ਦੇ ਜਿਹੜੇ ਦਮਾਂਦੇ ਕੀਤੇ ਹੋਏ ਸੀ ਹਲੇ, ਉਹਨਾਂ ਦਾ ਵੀ ਨੰਬਰ ਚੱਲਦਾ ਪਿਆ ਆ। ਇਟਲੀ ਵਿੱਚ ਤੁਸੀਂ ਪਾਸਪੋਰਟ ਰੀਨਿਊ ਕਰਾਉਣਾ ਤਾਂ 116 ਯੂਰੋ ਰੇਟ ਲੱਗਦਾ ਇਸ ਦਾ। ਨਾਲ ਦੀ ਨਾਲ ਜਿਹੜੇ ਲੋਕਾਂ ਦੇ ਕਈਆਂ ਦੇ ਵੀਜ਼ੇ ਲੱਗੇ ਨਹੀਂ, ਜਿਹਨਾਂ ਲੋਕਾਂ ਨੇ ਕੋਵਿਡ ਵਿੱਚ ਘੁੰਮਣ ਦੀ ਕੋਸ਼ਿਸ਼ ਕੀਤੀ ਆ ਪਿਛਲੇ ਸਾਲ ਵੀ, ਉਹਨਾਂ ਦੇ ਕਈਆਂ ਦੇ ਵੀਜ਼ੇ ਨਹੀਂ ਲੱਗੇ। ਅਤੇ ਉਸ ਤੋਂ ਬਾਅਦ ਜਦੋਂ ਇਹ ਬਿਮਾਰੀ ਮੁੱਕੀ ਹੈ, ਅਤੇ ਉਸ ਤੋਂ ਬਾਅਦ ਫਿਰ ਲੋਕਾਂ ਵੱਲੋਂ ਇੱਕ ਦੌੜ ਲੱਗ ਗਈ ਆ ਬਾਹਰ ਘੁੰਮਣ ਫਿਰਨ ਦੀ, ਜਿਸ ਦੇ ਚੱਲਦਿਆਂ ਹਜ਼ਾਰਾਂ ਦੀ ਗਿਣਤੀ ਵਿੱਚ ਨਵੇਂ ਲੋਕਾਂ ਨੇ ਦਮਾਂਦੇ ਅਪਲਾਈ ਕਰ ਦਿੱਤੇ ਆਪਣੇ ਪਾਸਪੋਰਟ ਰੀਨਿਊ ਕਰਾਉਣ ਦੇ ਵਾਸਤੇ। ਦੂਜੇ ਨੰਬਰ 'ਤੇ ਇੱਕ ਪ੍ਰੋਬਲਮ ਹੈਗੀ ਆ ਬ੍ਰੇਗਜ਼ਿਟ ਜਿਹੜਾ ਹੋਇਆ ਜੀ। ਇੰਗਲੈਂਡ ਜਿਹੜਾ ਬਾਹਰ ਨਿਕਲਿਆ UK ਯੂਰਪੀਅਨ ਯੂਨੀਅਨ ਤੋਂ, ਅੱਗੇ ਕੀ ਹੁੰਦਾ ਸੀਗਾ ਜੇ ਅੱਗੇ ਤੁਹਾਨੂੰ ਸਿਰਫ ਤੁਹਾਡੇ ਕੋਲ ਕਾਰ ਤਾਂ ਬੇਨਤੀ ਤਾਂ ਮੰਗਦੇ ਸੀਗੇ, ਤੁਸੀਂ ਜੇਕਰ ਲੰਡਨ ਜਾਣਾ ਜਾਂ ਬਰਮਿੰਘਮ ਜਾਣਾ ਜਿੱਥੇ ਵੀ ਜਾਣਾ ਤੁਸੀਂ ਜਾ ਸਕਦੇ ਸੀ ਬਿਨਾਂ ਆਪਣੇ ਪਾਸਪੋਰਟ ਦਿਖਾਉਣ ਤੋਂ। ਪਰ ਹੁਣ ਤੁਹਾਨੂੰ ਵੀਜ਼ਾ ਲੈਣ ਦੀ ਲੋੜ ਪੈਂਦੀ ਹੈ, ਜਿਸ ਦੇ ਚੱਲਦਿਆਂ ਇਹ ਵੀ ਕੰਮ ਇੱਕ ਵਾਧੂ ਹੋ ਗਿਆ ਲੇਟ। ਅਤੇ ਇਸ ਵਕਤ ਹੁਣ ਤੱਕ ਜਿਹੜੇ ਹਾਲਾਤ ਹੈ ਉਹ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਆ ਜੀ, ਸਵੇਰ ਤੋਂ 6 ਵਜੇ ਲਾਈਨ ਲੱਗ ਜਾਂਦੀ ਹੈ ਅਤੇ ਰਾਤ ਤੱਕ ਲਾਈਨ ਲੱਗੀ ਰਹਿੰਦੀ ਹੈ ਲੋਕਾਂ ਦੀ, ਪਰ ਲੋਕਾਂ ਨੂੰ ਪਾਸਪੋਰਟ ਨਹੀਂ ਮਿਲ ਰਹੇ। ਤੋ ਇਹ ਕਾਰਨ ਆ ਜੀ, ਇਹ ਇਕੱਲੇ ਪਾਸਪੋਰਟ ਦਾ ਨਹੀਂ ਹੈਗਾ, ਕੁਐਸਤੂਰੇ ਦੀ ਗੱਲ ਇਹਦੇ ਵਿੱਚ ਹੋਈ ਹੈ, ਅਤੇ ਬਾਕੀ ਜਿਹੜੇ ਵੀਰ ਸਜੋਨੋ ਬਾਰੇ ਪੁੱਛਦੇ ਆ ਜਾਂ ਹੋਰ ਜਿਹੜੇ ਜਿੰਨੇ ਵੀ ਹੋਰ ਡਾਕੂਮੈਂਟ ਤੁਹਾਡੇ ਨਹੀਂ ਬਣਦੇ ਪਏ, ਤੁਹਾਨੂੰ ਅਪੁਆਇੰਟਮੈਂਟ ਨਹੀਂ ਮਿਲਦੀ ਪਈ, ਇਹੀ ਪ੍ਰੋਬਲਮ ਹੈ ਵਿੱਚ ਮੇਨ। ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਮੈਕਸੀਕੋ ਦੇ ਵਿੱਚ ਇੱਕ ਜਿਹੜਾ ਚਰਚ ਆ ਜੀ, ਚਰਚ ਵਿੱਚ ਇਸ ਵਕਤ ਲੋਕ ਪ੍ਰੇਅਰ ਕਰ ਰਹੇ ਸੀਗੇ, ਅਤੇ ਚਰਚ 'ਚ ਡਿੱਗ ਪਈ ਹੈ ਪ੍ਰੇਅਰ ਕਰਦੇ ਵਕਤ, ਅਤੇ ਚਰਚ ਦੀ ਜਿਹੜੀ ਛੱਤ ਹੁੰਦੀ ਹੈ ਉਹ ਡਿੱਗ ਪਈ ਹੈ, ਜਿਸ ਦੇ ਚੱਲਦਿਆਂ 40 ਲੋਕ ਦੀ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਅਤੇ 9 ਲੋਕਾਂ ਦੀ ਜਾਨ ਆ ਗਈ ਇਸ ਦੇ ਥੱਲੇ, ਕੋਈ ਬੱਚਿਆਂ ਵੀ ਇਹਨਾਂ ਵਿੱਚ ਜਾਨ ਚਲੀ ਗਈ ਆ। ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਸਰਸਾਰੀ ਇਲਾਕੇ ਦੇ ਵਿੱਚ ਇੱਕ ਔਰਤ ਜਿਹਨਾਂ ਦੀ ਉਮਰ 57 ਸਾਲ ਦੱਸੀ ਜਾ ਰਹੀ ਹੈ ਜੀ, ਜਿਸ ਵਕਤ ਆਪਣੇ ਖਿੜਕੀਆਂ ਸਾਫ਼ ਕਰ ਰਹੇ ਸੀਗੇ ਅਤੇ ਖਿੜਕੀਆਂ ਸਾਫ਼ ਕਰਨ ਲੱਗੇ ਆ ਆਪਣੀ ਚੜ੍ਹ ਕੇ, ਅਤੇ ਇਹਨਾਂ ਦਾ ਪੈਰ ਸਲਿੱਪ ਕਰ ਗਿਆ ਉੱਤੋਂ, ਅਤੇ ਉੱਤੋਂ ਥੱਲੇ ਡਿੱਗੇ ਆ ਇਹ, ਇਹਨਾਂ ਦੀ ਜਿਸ ਵਕਤ ਥੱਲੇ ਡਿੱਗੇ ਉਸੇ ਵਕਤ ਜਾਨ ਚਲੀ ਗਈ ਆ। ਅਤੇ ਲਾਸਟ ਦੇ ਵਿੱਚ ਮੌਸਮ ਦੀ ਅਪਡੇਟ ਜੀ। ਮੌਸਮ ਇਸ ਵਕਤ 2 ਅਕਤੂਬਰ ਹੋ ਚੁੱਕੀ ਹੈ, ਅਤੇ ਮੌਸਮ ਹਾਲੇ ਵੀ ਇਟਲੀ ਵਿੱਚ ਗਰਮ ਚੱਲਦਾ ਪਿਆ ਫਿਰ ਦੁਬਾਰਾ ਤੋਂ, ਅਤੇ ਟੈਂਪਰੇਚਰ ਜਿੰਨਾ ਹੋਣਾ ਚਾਹੀਦਾ ਇਸ ਮੌਸਮ ਦੇ ਵਿੱਚ ਉਸ ਤੋਂ ਜ਼ਿਆਦਾ ਜਾ ਰਿਹਾ ਫਿਰ। ਅਤੇ ਅੱਜ ਵੀ ਮੌਸਮ ਇੱਦਾਂ ਹੀ ਰਿਹਾ, ਪੂਰੀ ਇਟਲੀ ਵਿੱਚ ਗਰਮ ਰਿਹਾ ਆ, ਸਾਫ਼ ਰਿਹਾ ਮੌਸਮ। ਕੱਲ੍ਹ ਨੂੰ 3 ਅਕਤੂਬਰ ਹੈ, ਕੱਲ੍ਹ ਨੂੰ ਕੁਝ ਇਲਾਕਿਆਂ ਲਿਗੂਰੀਆ ਦੇ ਇਲਾਕੇ ਦੇ ਵਿੱਚ ਕੁਝ ਇਲਾਕਿਆਂ ਵਿੱਚ ਬੱਦਲਬਾਜ਼ੀ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਉਸ ਤੋਂ ਬਾਅਦ 4 ਅਕਤੂਬਰ ਤੋਂ ਯਾਨੀ ਕਿ ਬੁੱਧਵਾਰ ਤੋਂ ਨੌਰਥ ਇਲਾਕੇ ਦੇ ਵਿੱਚ ਕੁਝ ਇਲਾਕਿਆਂ 'ਚ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਹੋਈ ਹੈ, ਵਿਨਤੋ ਵਿੱਚ ਵੀ ਅਤੇ ਫਰੂਲੀ ਵਿਨੀਤਸੀਆ ਜੂਲੀਆ ਦੇ ਵਿੱਚ ਵੀ। ਅਤੇ ਇਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਲਿਗੂਰੀਆ, ਲੁੰਬਾਰਦੀ,
ਅਤੇ 5 ਅਕਤੂਬਰ ਨੂੰ ਵੀ ਮੌਸਮ ਨੌਰਥ ਇਟਲੀ ਵਿੱਚ ਖਰਾਬ ਹੀ ਰਹਿਣ ਵਾਲਾ ਆ, ਸੰਭਾਵਨਾ ਬਣੀ ਹੋਈ ਹੈ। ਅਤੇ 6 ਅਕਤੂਬਰ ਦੀ ਜੇਕਰ ਗੱਲ ਕਰੀਏ ਤਾਂ ਨੌਰਥ ਇਟਲੀ ਦੇ ਵਿੱਚ ਫਿਰ ਵੀ ਮੌਸਮ ਬਹੁਤਾ ਜ਼ਿਆਦਾ ਸਾਫ਼ ਨਹੀਂ ਹੋ ਸਕਦਾ, 6 ਅਕਤੂਬਰ ਨੂੰ ਵੀ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਬਣੀ ਹੋਈ ਆ। ਪਰ ਜ਼ਿਆਦਾ ਮੌਸਮ ਖਰਾਬ ਨਹੀਂ ਹੋਣਾ ਹੈਗਾ ਜੀ, ਥੋੜ੍ਹਾ ਬਹੁਤਾ ਮੀਂਹ ਪੈਣ ਦੀ ਸੰਭਾਵਨਾ ਦੱਸੀ ਹੋਈ ਆ। ਬਾਕੀ ਇਹ ਹੈਗਾ ਜੀ ਆਪਣੇ ਅੱਜ ਦੀਆਂ ਕੁਝ ਨਵੀਆਂ ਅਤੇ ਤਾਜ਼ੀਆਂ ਅਪਡੇਟਸ। ਮਿਲਦੇ ਹਾਂ ਹੁਣ ਕੱਲ੍ਹ ਦੀਆਂ ਖਬਰਾਂ ਦੇ ਨਾਲ। ਆਪਣੇ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।